Hello everyone, we are doing the prose named An Excerpt from Decolonizing the Mind written by Ngugi Wa Thiong. And in the previous two videos, we have learned about childhood days of the writer and how he went to the English school and what treatment was given to the people or the students of the Kenya there. We have learned about his school life and about his childhood. Let's read further about him. The writer says, I started writing in Gikuyu language in 1977 after 17 years of involvement in Afro-European literature or in my case Afro-English literature. ਕਹਿੰਦੇ ਕਿ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਆਪਣੀ ਸਕੂਲ ਲਾਈਫ ਦੱਸੀ ਹੈ ਕਿ ਉਹਨਾਂ ਨੇ ਇੰਗਲਿਸ਼ ਲਿਟਰੇਚਰ ਹੀ ਜ਼ਿਆਦਾ ਪੜ੍ਹਿਆ ਬਟ ਉਹ ਕਹਿੰਦੇ ਫਿਰ 1977 ਦੇ ਵਿੱਚ ਮੈਂ 17 ਈਅਰਸ ਤੋਂ ਬਾਅਦ ਜਦੋਂ ਮੈਂ ਇਨਵੋਲਵ ਸੀਗਾ ਐਫਰੋ ਇੰਗਲਿਸ਼ ਜਾਂ ਐਫਰੋ ਯੂਰਪੀਅਨ ਲਿਟਰੇਚਰ ਮਤਲਬ ਕਿ ਉਹ ਅਫਰੀਕਨ ਦੇ ਬਾਰੇ ਵੀ ਇੰਗਲਿਸ਼ ਦੇ ਵਿੱਚ ਹੀ ਲਿਖਦੇ ਹੋਣਗੇ ਬਟ ਦੈਨ ਹੀ ਕੇਮ ਬੈਕ ਟੂ ਹਿਜ਼ ਲੈਂਗੁਏਜ ਅਤੇ ਉਹਨਾਂ ਨੇ ਆਪਣੀ ਗਿਕੂਏ ਲੈਂਗੁਏਜ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ. It was then that I collaborated with Ngugi Wa Miril in drafting the play script Nahaika Nadina. The English translation was I will marry when I want. ਇਸ ਤਰ੍ਹਾਂ ਉਹਨਾਂ ਨੇ ਇੱਕ ਹੋਰ ਰਾਈਟਰ ਸੀ ਨਿਗੂਗੀ ਵਾ ਮਿਰਲ ਉਹਦੇ ਨਾਲ ਕੋਲੈਬੋਰੇਸ਼ਨ ਕਰਕੇ ਇੱਕ ਉਹਨਾਂ ਨੇ ਪਲੇ ਲਿਖਿਆ ਉਹਦਾ ਨਾਮ ਸੀ ਨਹਾਇਕਾ ਨਦੀਨਾ. I have since published a novel in Gikuke. ਉਹਨਾਂ ਨੇ ਫਿਰ ਇੱਕ ਨਾਵਲ ਵੀ ਲਿਖਿਆ ਆਪਣੀ ਗਿਕੂਈ ਲੈਂਗੁਏਜ ਦੇ ਵਿੱਚ. ਉਹਦਾ ਕੀ ਨਾਮ ਸੀ ਕੇਤਾਨੀ ਮੂਥਰਾਬੇਨੀ ਜਿਹਦਾ ਕੀ ਮਤਲਬ ਹੈ ਡੈਵਿਲ ਔਨ ਦ ਕ੍ਰੋਸ. ਠੀਕ ਹੈ, ਉਹਨਾਂ ਨੇ ਨਾਵਲ ਲਿਖਿਆ. ਦੈਨ ਹੀ ਕੰਪਲੀਟਡ ਅ ਮਿਊਜ਼ੀਕਲ ਡਰਾਮਾ ਦਾ ਕੀ ਨਾਮ ਸੀ ਮੇਤੂ ਨਜੂਗਿਰਾ ਵਿਚ ਮੀਨਸ ਮਦਰ ਸਿੰਗ ਫॉर ਮੀ. ਮੇਤੂ ਨਜੂਗਿਰਾ ਇਹ ਉਹਨਾਂ ਦਾ ਮਿਊਜ਼ੀਕਲ ਡਰਾਮਾ ਸੀ. ਸੋ ਇਹਨਾਂ ਨੇ ਇੱਥੇ ਮੈਂਸ਼ਨ ਕੀਤਾ ਕਿ ਉਹਨਾਂ ਨੇ ਪਲੇ ਲਿਖਿਆ, ਮਿਊਜ਼ੀਕਲ ਡਰਾਮਾ ਲਿਖਿਆ ਔਰ ਨਾਵਲ ਲਿਖਿਆ ਆਪਣੀ ਗਿਕੂਈ ਲੈਂਗੁਏਜ ਦੇ ਵਿੱਚ. ਇਸ ਤੋਂ ਇਲਾਵਾ ਉਹਨਾਂ ਨੇ 3 ਬੁੱਕਸ ਫॉर ਚਿਲਡਰਨ ਬੱਚਿਆਂ ਦੇ ਲਈ 3 ਬੁੱਕਸ ਲਿਖੀਆਂ. ਉਹਨਾਂ ਦੇ ਕੀ ਨਾਮ ਸੀ ਨਿਜਾਮਾ ਨੇਨ ਨਾ ਮਬਾਤੀ ਆਈ ਮਾਥਾਗੂ ਬਾਥੀ ਤੋਰਾ ਜਾ ਨਿਜਾਮਾ ਨੇਨ ਨਾ ਸਿਬੂ ਕਿੰਗਾਗੀ as well as another novel manuscript Metigiri Ma Nijurungi. So these were the names of the ਇਹ 3 ਉਹਨਾਂ ਦੀਆਂ ਬੁੱਕਸ ਚਿਲਡਰਨ ਬੁੱਕਸ ਸੀਗੀਆਂ. ਨੰਬਰ 1 ਨਿਜਾਮਾ ਨੈਨ ਨਾ ਮਬਾਥੀ ਆਈ ਮੈਤਗੂ. ਸੈਕਿੰਡ ਸੀ ਬਾਥੀ ਥੋਰਾ ਜਾਂ ਨਿਜਾਮਾ ਨੇਨ. ਥਰਡ ਸੀ ਨਿਜਾਮਾ ਨੇਨ ਨਾ ਸੀਬੂ ਕਿੰਗਾਂਗੀ. ਸੋ ਇਹ 3 ਸੀਗੀਆਂ ਚਿਲਡਰਨ ਬੁੱਕ. ਔਰ ਉਸ ਤੋਂ ਇਲਾਵਾ ਇੱਕ ਉਹਨਾਂ ਨੇ ਹੋਰ ਨਾਵਲ ਲਿਖਿਆ ਉਹਦਾ ਨਾਮ ਸੀ ਮੈਤੀਗਿਰੀ ਮਾ ਨਿਜੁਰੂੰਗੀ. ਇਹ ਉਹਨਾਂ ਨੇ ਇੱਕ ਹੋਰ ਨਾਵਲ ਲਿਖਿਆ. ਸੋ ਇਹਨਾਂ ਨੇ ਆਪਣੀ ਲੈਂਗੁਏਜ ਗਿਕੂਈ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ. Wherever I have gone, particularly in Europe, I have been confronted with the question, why are you now writing in Gikuyu? Why do you now write in African language? In some academic quarters, I have been confronted with a rebuke. Rebuke मतलब ਝਿੜਕਾ ਮਾਰਨਾ, ਕਿਸੇ ਨੂੰ scold ਕਰਨਾ. Why have you abandoned us? Abandoned us means left us. So ਲੋਕੀ ਕਹਿੰਦੇ ਜਿੱਥੇ ਵੀ ਮੈਂ ਜਾਂਦਾ ਸੀ, ਜੇ ਮੈਂ ਯੂਰਪ ਦੇ ਵਿੱਚ ਜਾਂਦਾ ਸੀ, ਲੋਕੀ ਮੇਰੇ ਨੂੰ ਇੱਕ ਕੁਐਸਚਨ ਪੁੱਛਦੇ ਸੀ. ਕਨਫਰੰਟ ਕਰਨਾ ਕਿ ਸਾਹਮਣੇ ਉਹ ਤੋਂ ਇੱਕ ਕੁਐਸਚਨ ਪੁੱਛਣਾ ਕਿ ਤੁਸੀਂ ਹੁਣ ਗਿਕੋਈ ਲੈਂਗੁਏਜ ਦੇ ਵਿੱਚ ਕਿਉਂ ਲਿਖਣਾ ਸ਼ੁਰੂ ਕਰ ਦਿੱਤਾ, ਤੁਸੀਂ ਅਫਰੀਕਨ ਲੈਂਗੁਏਜ ਦੇ ਵਿੱਚ ਲਿਖਣਾ ਕਿਉਂ ਛੱਡ ਦਿੱਤਾ, ਲਿਖਣਾ ਕਿਉਂ ਸ਼ੁਰੂ ਕਰ ਦਿੱਤਾ. ਅਤੇ ਕਈ ਵਾਰ ਕਹਿੰਦੇ ਕਈ ਜਗ੍ਹਾ ਤਾਂ ਲੋਕੀ ਮੈਨੂੰ ਇੱਕ ਤਰ੍ਹਾਂ ਇੱਦਾਂ ਕੁਐਸਚਨ ਪੁੱਛਦੇ ਹੁੰਦੇ ਸੀ ਜਿੱਦਾਂ ਮੈਨੂੰ ਝਿੜਕਾ ਮਾਰ ਰਹੇ ਹੋਣ ਕਿ ਤੁਸੀਂ ਸਾਨੂੰ ਕਿਉਂ ਛੱਡ ਦਿੱਤਾ. ਮਤਲਬ ਵਾਈ ਯੂ ਹੈਵ ਸਟੋਪਡ ਰਾਈਟਿੰਗ ਇਨ ਇੰਗਲਿਸ਼ ਐਂਡ ਵਾਈ ਯੂ ਹੈਵ ਸਟਾਰਟਡ ਰਾਈਟਿੰਗ ਇਨ ਦ ਅਫਰੀਕਨ ਲੈਂਗੁਏਜ. It was almost as if in choosing to write in Gikuyu, I was doing something abnormal. ਕਹਿੰਦੇ ਇੱਦਾਂ ਲੱਗਦਾ ਸੀਗਾ ਕਿ ਜਿੱਦਾਂ ਮੈਂ ਆਪਣੀ ਲੈਂਗੁਏਜ ਦੇ ਵਿੱਚ ਜਦੋਂ ਲਿਖਣਾ ਸ਼ੁਰੂ ਕਰ ਦਿੱਤਾ ਜਿੱਦਾਂ ਮੈਂ ਕੁਛ ਗਲਤ ਕਰ ਰਿਹਾ ਹੋਵਾਂ, ਐਬਨੋਰਮਲ ਕਰ ਰਿਹਾ ਹੋਵਾਂ. But Gikuyu is my mother tongue.
The very fact what common sense dictate means tells, in the literary practice of other culture is being questioned in an African writer, is a measure of how far imperialism has distorted the view of African realities. ਕਹਿੰਦੇ ਕਿ ਮਦਰ ਟੰਗ ਸੀ ਮੇਰੀ ਗਿਕੋਏ, ਠੀਕ ਹੈ। ਕਹਿੰਦੇ ਅਗਰ ਜਿਹੜੀਆਂ ਦੂਸਰੀਆਂ ਲਿਟਰੇਰੀ ਪ੍ਰੈਕਟਿਸਿਸ ਆ ਆਫ ਅਦਰ ਕਲਚਰ, ਕਿ ਉਹਨਾਂ ਦੀ ਲਿਟਰੇਰੀ ਪ੍ਰੈਕਟਿਸ ਮਤਲਬ ਕਿ ਕੋਈ ਵੀ ਕਲਚਰ ਹੈ ਨਾ, ਉੱਥੇ ਦਾ ਜਿਹੜਾ ਲਿਟਰੇਚਰ ਹੈ ਉਸੇ ਕਲਚਰ ਦੇ ਵਿੱਚ ਲਿਖਿਆ ਜਾਂਦਾ ਆ, ਸੌਰੀ ਉਸੇ ਲੈਂਗੁਏਜ ਦੇ ਵਿੱਚ ਲਿਖਿਆ ਜਾਂਦਾ ਉਸ ਕਲਚਰ ਦੇ ਬਾਰੇ। ਕਾਮਨ ਸੈਂਸ ਹੈ, ਕਾਮਨ ਸੈਂਸ ਦੀ ਗੱਲ ਹੈ। ਅਗਰ ਪੰਜਾਬ ਦੇ ਕਲਚਰ ਦੇ ਬਾਰੇ ਲਿਖਣਾ ਆ ਤਾਂ ਜਿਹਨੂੰ ਪੰਜਾਬ ਦੇ ਕਲਚਰ ਨਾਲ ਪਿਆਰ ਹੈ ਉਹ ਆਪਣੀ ਭਾਸ਼ਾ ਪੰਜਾਬੀ 'ਚ ਲਿਖੇਗਾ। ਇਟ ਇਜ਼ ਦਾ ਕਾਮਨ ਸੈਂਸ। ਜਿਹੜਾ ਵੀ ਕਲਚਰ ਹੈ ਉਹਦੀ ਲਿਟਰੇਚਰ ਉਸੇ ਲੈਂਗੁਏਜ ਦੇ ਵਿੱਚ ਲਿਖਿਆ ਜਾਂਦਾ ਹੈ। ਬਟ ਕਹਿੰਦੇ ਉਹੀ ਚੀਜ਼ ਨਾ ਕੁਐਸਚਨ ਕੀਤੀ ਜਾ ਰਹੀ ਹੈ ਅਫਰੀਕਨ ਰਾਈਟਰ ਦੇ 'ਚ। ਅਫਰੀਕਨ ਲੈਂਗੁਏਜਿਸ ਜਿਹੜੀਆਂ ਮੇਰੀ ਮਦਰ ਟੰਗ ਹੈ, ਕਿ ਕੋਈ ਮੇਰੀ ਮਦਰ ਟੰਗ ਆ, ਕੋਈ ਮੈਨੂੰ ਇਹ ਕਿਉਂ ਕੁਐਸਚਨ ਪੁੱਛ ਰਿਹਾ ਆ ਕਿ ਮੈਂ ਕਿਉਂ ਉਹਦੇ 'ਚ ਲਿਖਣ ਲੱਗ ਗਿਆ। ਇਟ ਇਜ਼ ਮਾਈ ਮਦਰ ਟੰਗ, ਆਈ ਹੈਵ ਦਾ ਰਾਈਟ, ਮੈਂ ਲਿਖ ਸਕਦਾ ਹਾਂ ਆਪਣੀ ਮਦਰ ਟੰਗ ਦੇ ਵਿੱਚ, ਤਾਂ ਮੈਂ ਕਿਉਂ ਨਾ ਲਿਖਾਂ। ਮੇਰੀ ਐਜ਼ ਏ ਰਿਸਪੋਂਸੀਬਿਲਿਟੀ ਬਣਦੀ ਹੈ ਕਿ ਮੈਂ ਆਪਣੀ ਮਦਰ ਟੰਗ ਦੇ ਵਿੱਚ ਲਿਖਾਂ। ਕਹਿੰਦੇ ਇਟ ਇਜ਼ ਅ ਮੇਜਰ, ਇਹ ਇੱਕ ਤਰ੍ਹਾਂ ਨਾਲ ਇਸ ਚੀਜ਼ ਤੋਂ ਮਾਪਿਆ ਜਾ ਸਕਦਾ ਹੈ ਕਿ ਹਾਊ ਇੰਪੀਰੀਅਲਿਜ਼ਮ ਅਗੇਨ ਮੀਨਸ ਕਲੋਨੀਅਲਿਜ਼ਮ, ਕਿਸੇ ਨੂੰ ਆਪਣੇ ਕੰਟਰੋਲ ਦੇ ਵਿੱਚ ਕਰ ਲੈਣਾ, has distorted means changed the view of African realities, ਕਿ ਇਹਨਾਂ ਲੋਕਾਂ ਨੇ ਜਿਹੜਾ ਸਾਨੂੰ ਗੁਲਾਮ ਬਣਾਇਆ ਸੀਗਾ ਨਾ, ਉਹਨੇ ਟੋਟਲੀ ਅਫਰੀਕਾ ਦੀ ਰਿਐਲਿਟੀ ਨੂੰ ਬਦਲ ਕੇ ਰੱਖ ਦਿੱਤਾ ਆ, ਜਿੱਦਾਂ ਕਿ ਉਹਦੀ ਕੋਈ ਆਪਣੀ ਲੈਂਗੁਏਜਿਸ ਹੀ ਨਹੀਂ ਹੁੰਦੀਆਂ, ਉਹਦਾ ਆਪਣਾ ਕੋਈ ਲਿਟਰੇਚਰ ਹੀ ਖ਼ਤਮ ਕਰ ਦਿੱਤਾ ਇਹਨਾਂ ਨੇ। ਅਤੇ ਉਹ ਸਗੋਂ ਉਸ ਚੀਜ਼ ਨੂੰ ਕੁਐਸਚਨ ਕੀਤਾ ਜਾਂਦਾ ਹੈ ਕਿ ਵਾਈ ਯੂ ਆਰ ਡੂਇੰਗ ਦਿਸ। ਇਟ ਹੈਜ਼ ਟਰਨਡ ਰਿਐਲਿਟੀ ਅਪਸਾਈਡ ਡਾਊਨ। The abnormal is viewed normal and normal is viewed abnormal। ਕਹਿੰਦੇ ਕਿ ਸਭ ਕੁਛ ਉਲਟਾ ਪੁਲਟਾ ਹੋ ਗਿਆ ਆ। ਜਿਹੜੀ ਚੀਜ਼ ਅਬਨੋਰਮਲ ਹੈ ਉਹਨੂੰ ਨੋਰਮਲ ਲੋਕੀ ਦੇਖ ਰਹੇ ਆ, ਜਿਹੜੀ ਨੋਰਮਲ ਹੈ ਉਹ ਅਬਨੋਰਮਲ ਦੀ ਤਰ੍ਹਾਂ ਦੇਖ ਰਹੇ ਆ, ਠੀਕ ਹੈ। ਨੋਰਮਲ ਕੀ ਹੈ? ਆਪਣੀ ਲੈਂਗੁਏਜ ਹੈ, ਆਪਣੀ ਮਦਰ ਟੰਗ ਹੈ ਸਾਡੀ, ਉਹਦੇ 'ਚ ਲਿਖਣਾ ਇਟ ਇਜ਼ ਅ ਨੋਰਮਲ ਥਿੰਗ। ਅਬਨੋਰਮਲ ਗੱਲ ਤਾਂ ਉਹ ਹੈ ਕਿ ਬੰਦਾ ਆਪਣੀ ਮਦਰ ਟੰਗ ਨੂੰ ਛੱਡ ਕੇ ਕਿਸੇ ਹੋਰ ਭਾਸ਼ਾ ਦੇ ਵਿੱਚ ਲਿਖ ਰਿਹਾ ਆ। ਸੋ ਦੈਟਸ ਦਾ ਅਬਨੋਰਮਲ। ਸੋ ਅਬਨੋਰਮਲ ਲੋਕਾਂ ਨੂੰ ਹੁਣ ਨੋਰਮਲ ਲੱਗਦਾ ਹੈ, ਨੋਰਮਲ ਚੀਜ਼ ਅਬਨੋਰਮਲ ਲੱਗ ਰਹੀ ਹੈ। Africa actually enriches Europe, but Africa is made to believe that it needs Europe to rescue it from poverty। Actually ਕਹਿੰਦੇ ਅਫਰੀਕਨ ਲੋਕਾਂ ਦੇ ਕਰਕੇ, ਅਫਰੀਕਾ ਦੇ ਕਰਕੇ ਯੂਰਪ ਜਿਹੜਾ ਆ ਉਹ ਅਮੀਰ ਹੋ ਰਿਹਾ ਸੀ। ਬਟ ਅਫਰੀਕਾ ਨੂੰ ਇਹ ਬਿਲੀਵ ਕਰਵਾਇਆ ਜਾ ਰਿਹਾ ਸੀਗਾ ਕਿ ਇਹ ਲੋਕ ਬਹੁਤ ਗਰੀਬ ਹੈ, ਇਹਨਾਂ ਨੂੰ ਆਪਣੀ ਗਰੀਬੀ ਦੇ ਵਿੱਚੋਂ ਨਿਕਲਣ ਦੇ ਲਈ ਕਿਹਦੀ ਜ਼ਰੂਰਤ ਪੈਣੀ ਹੈ? ਯੂਰਪ ਦੀ ਜ਼ਰੂਰਤ ਪੈਣੀ ਹੈ। Africa's natural and human resources continue to develop Europe and America। ਅਫਰੀਕਾ ਦੇ ਕਈ ਤਾਂ ਨੈਚੁਰਲ ਰਿਸੋਰਸਿਸ ਉਹਨਾਂ ਨੇ ਯੂਜ਼ ਕੀਤੇ, ਅਤੇ ਹਿਊਮਨ ਰਿਸੋਰਸਿਸ ਕੀ ਹੁੰਦੇ ਆ? ਜਿਸ ਤਰ੍ਹਾਂ ਲੇਬਰ ਵਗੈਰਾ ਲੈ ਕੇ ਜਾਂਦੇ ਆ ਨਾ, ਹਿਊਮਨ ਤੋਂ ਕੰਮ ਕਰਵਾਉਣਾ ਹੈ ਨਾ, ਕਿਸੇ ਦਾ ਦਿਮਾਗ ਯੂਜ਼ ਕਰਨਾ, ਕਿਸੇ ਦੇ ਹੱਥ ਯੂਜ਼ ਕਰਨੇ। ਸੋ ਲੇਬਰ ਕਈ ਤਰ੍ਹਾਂ ਦੀ ਹੁੰਦੀ ਹੈ, ਦਿਮਾਗ ਵੀ ਯੂਜ਼ ਕਰਵਾਉਂਦੇ ਆ। ਸੋ ਹਿਊਮਨ ਰਿਸੋਰਸਿਸ ਵੀ ਉਹਨਾਂ ਦੇ ਕਹਿੰਦੇ ਇਹ ਸਾਡੇ ਹੀ ਅਫਰੀਕਾ ਦੇ ਨੈਚੁਰਲ ਰਿਸੋਰਸਿਸ, ਹਿਊਮਨ ਰਿਸੋਰਸਿਸ ਯੂਰਪ ਅਤੇ ਅਮੈਰੀਕਾ ਨੂੰ ਡਿਵੈਲਪ ਕਰਨ ਦੇ ਵਿੱਚ ਇਹਨਾਂ ਨੇ ਕਹਿੰਦੇ ਬਹੁਤ ਰੋਲ ਪਲੇ ਕੀਤਾ। ਬਟ ਅਫਰੀਕਾ ਇਜ਼ ਮੇਡ ਟੂ ਫੀਲ ਗ੍ਰੇਟਫੁਲ ਫॉर द aid means help from some quarters that for the same quarters that still sit on the back of the continent। ਅਤੇ ਬਟ ਕਹਿੰਦੇ ਅਫਰੀਕਾ ਨੂੰ ਨਾ ਇਹ ਫੀਲ ਕਰਵਾਇਆ ਜਾਂਦਾ ਆ, ਉਹਨੂੰ ਇਹ ਇਜ਼ ਮੇਡ ਟੂ ਫੀਲ ਗ੍ਰੇਟਫੁਲ, ਉਹਨੂੰ ਇਹ ਫੀਲ ਕਰਵਾਇਆ ਜਾ ਰਿਹਾ ਆ ਕਿ ਅਸੀਂ ਤੁਹਾਨੂੰ ਹੈਲਪ ਭੇਜ ਰਹੇ ਹਾਂ। ਫਰੋਮ ਦ ਸੇਮ ਕੁਆਟਰਸ ਮਤਲਬ ਕਿ ਅਸੀਂ ਤੁਹਾਨੂੰ ਇੱਥੋਂ ਹੈਲਪ ਭੇਜ ਰਹੇ ਹਾਂ, ਯੂਰਪ ਅਤੇ ਅਮੈਰੀਕਾ ਤੋਂ ਅਸੀਂ ਤੁਹਾਨੂੰ ਹੈਲਪ ਭੇਜ ਰਹੇ ਹਾਂ, ਤੁਸੀਂ ਤਾਂ ਹਜੇ ਬਹੁਤ ਪਿਛੜੇ ਹੋਏ ਹੋ। ਦੈਟ ਸਿਟ ਬੈਕ ਔਨ ਦ ਕੌਂਟੀਨੈਂਟ, ਕਿਉਂਕਿ ਤੁਸੀਂ ਤਾਂ ਹਜੇ ਬਹੁਤ ਪਿਛੜੇ ਹੋਏ ਆ, ਤੁਸੀਂ ਕੁਛ ਨਹੀਂ ਕਰ ਸਕਦੇ, ਉਹ ਤੁਹਾਨੂੰ ਸਾਡੀ ਹੈਲਪ ਦੀ ਜ਼ਰੂਰਤ ਹੈ। Africa even produces intellectuals who now rationalize this upside down way of looking at Africa। ਬਟ ਕਹਿੰਦੇ ਅਫਰੀਕਾ 'ਚ ਸਾਰੇ ਪਾਗਲ ਨਹੀਂ ਹੈ, ਅਫਰੀਕਾ ਦੇ ਵਿੱਚ ਹੁਣ ਵੀ ਇੰਟਲੈਕਚੁਅਲਸ ਇੱਦਾਂ ਦੇ ਪੈਦਾ ਹੋ ਰਹੇ ਆ ਜਿਹੜੇ ਕਿ ਨਾਓ ਰੈਸ਼ਨਲਾਈਜ਼ ਮਤਲਬ ਲੌਜੀਕਲੀ ਸੋਚਦੇ ਆ। ਇਹ ਜਿਹੜਾ ਉਹਨਾਂ ਨੇ ਅਪਸਾਈਡ ਡਾਊਨ ਵੇ ਆਫ ਥਿੰਕਿੰਗ ਬਣਾ ਦਿੱਤਾ ਨਾ ਅਫਰੀਕਾ ਨੂੰ ਗਰੀਬ ਦਿਖਾਇਆ ਜਾ ਰਿਹਾ ਆ, ਅਫਰੀਕਾ ਨੂੰ ਬੈਕਵਰਡ ਸਮਝਿਆ ਜਾ ਰਿਹਾ ਆ। ਸੋ ਇਹ ਜਿਹੜੀ ਉਹਨਾਂ ਨੇ ਰਿਐਲਿਟੀ ਨੂੰ ਅਪਸਾਈਡ ਡਾਊਨ ਕਰ ਦਿੱਤਾ ਹੈ ਇੰਪੀਰੀਅਲਿਜ਼ਮ ਨੇ, ਕਲੋਨੀਅਲਿਜ਼ਮ ਨੇ, ਹੁਣ ਉਹਨਾਂ ਨੇ ਇਸ ਚੀਜ਼ ਨੂੰ ਸਹੀ ਕਰਨਾ ਸ਼ੁਰੂ ਕਰ ਦਿੱਤਾ ਆ। ਆਈ ਬਿਲੀਵ
that my writing in Gikui language or a Kenyan language, an African language, is a part and parcel of the anti-imperialist struggles of Kenyan and African people. Part and parcel means important part, essential thing. ਕਹਿੰਦੇ ਜਿਹੜਾ ਮੈਂ ਨਾ ਇੰਗਲਿਸ਼ ਛੱਡ ਕੇ ਗਿਕੋਈ ਲੈਂਗੁਏਜ ਦੇ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ, ਇਹ ਸਾਡੇ ਕੀਨੀਆ ਦੀ ਲੈਂਗੁਏਜ ਸੀ, ਸਾਡੇ ਅਫਰੀਕਾ ਦੀ ਲੈਂਗੁਏਜ ਸੀਗੀ। ਇਹ ਕਹਿੰਦੇ ਇੰਪੋਰਟੈਂਟ ਪਾਰਟ ਬਣੇਗੀ ਜਿਹੜੇ ਸਾਡੇ ਲੋਕ ਆ ਨਾ ਹੁਣ ਸਟਰਗਲ ਕਰ ਰਹੇ ਆ ਕੀਨੀਆ ਦੇ ਵਿੱਚ, ਅਫਰੀਕਾ ਦੇ ਵਿੱਚ ਲੋਕ ਸਟਰਗਲ ਕਰ ਰਹੇ ਆ ਇਹਨਾਂ ਦੇ ਖਿਲਾਫ, ਐਂਟੀ ਇੰਪੀਰੀਅਲਿਜ਼ਮ ਦੇ ਖਿਲਾਫ, ਹੈ ਨਾ, ਕਿ ਅਸੀਂ ਇੰਪੀਰੀਅਲਿਜ਼ਮ ਦੇ ਖਿਲਾਫ ਉਹਨਾਂ ਨੇ ਐਂਟੀ ਇੰਪੀਰੀਅਲਿਸਟ ਮੂਵਮੈਂਟ ਚਲਾਈ ਹੋਈ ਆ। ਉਸ ਮੂਵਮੈਂਟ ਦਾ ਕਹਿੰਦੇ ਬਹੁਤ ਵੱਡਾ ਹਿੱਸਾ ਬਣੇਗੇ ਅਸੀਂ। ਕਹਿੰਦੇ ਇੰਗਲਿਸ਼ ਨੂੰ ਹੁਣ ਖ਼ਤਮ ਕਰਨਾ ਹੈ ਆਪਣੇ ਅਫਰੀਕਾ ਦੇ ਵਿੱਚੋਂ, ਅਤੇ ਆਪਣੀਆਂ ਲੈਂਗੁਏਜਿਸ, ਆਪਣਾ ਲਿਟਰੇਚਰ, ਆਪਣਾ ਕਲਚਰ ਜਿਹੜਾ ਸਾਡਾ ਹੈ ਉਹਨੂੰ ਡਿਵੈਲਪ ਕਰਨਾ ਹੈ। In schools and universities are Kenyan languages, that is the languages of many nationalities which make up Kenya, were associated with negative qualities of backwardness, underdevelopment, humiliation and punishment। ਕਹਿੰਦੇ ਸਕੂਲਸ ਦੇ ਯੂਨੀਵਰਸਿਟੀਜ਼ ਦੇ ਵਿੱਚ ਕੀ ਹੋ ਰਿਹਾ ਹੈ, ਜਿਹੜੀਆਂ ਕੀਨੀਅਨ ਲੈਂਗੁਏਜਿਸ ਹੈ, ਕੀਨੀਆ ਦੇ ਵਿੱਚ ਇੱਕ ਲੈਂਗੁਏਜ ਨਹੀਂ ਹੈ, ਉਹ ਛੋਟੇ ਛੋਟੇ ਜਿਹੀਆਂ ਨੇਸ਼ਨਸ ਇਕੱਠੀਆਂ ਹੋ ਕੇ ਕੀਨੀਆ ਦੇ ਵਿੱਚ ਕਾਫੀ ਸਾਰੀਆਂ ਨੈਸ਼ਨਲ ਲੈਂਗੁਏਜਿਸ ਹੈਗੀਆਂ ਆ ਜਿਹੜੀਆਂ, ਜਿਹਦਾ ਕੀਨੀਆ ਇੱਕ ਦਾ ਪਾਰਟ ਵਾ। ਕਹਿੰਦੇ ਉਹਨਾਂ ਸਾਰੀਆਂ ਲੈਂਗੁਏਜਿਸ ਨੂੰ ਅਤੇ ਉਹਨਾਂ ਦੇ ਕਲਚਰ ਨੂੰ, ਉਹਨਾਂ ਦੇ ਲਿਟਰੇਚਰ ਨੂੰ ਕੀ ਕਿਹਾ ਜਾਂਦਾ ਸੀ ਕਿ ਬੈਕਵਰਡ ਹੈ, ਅੰਡਰ ਡਿਵੈਲਪ ਹੈ, ਇਹਨਾਂ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਉਹਨਾਂ ਦੀ ਇਨਸਲਟ ਕੀਤੀ ਜਾਂਦੀ ਸੀ, ਹਿਊਮਿਲੀਏਸ਼ਨ ਕੀਤੀ ਜਾਂਦੀ ਸੀ, ਪਨਿਸ਼ਮੈਂਟ ਵੀ ਦਿੱਤੀ ਜਾਂਦੀ ਸੀ। ਵੀ ਹੂ ਵੈਂਟ ਥਰੂ ਦੈਟ ਸਕੂਲ ਸਿਸਟਮ were meant to graduate with hatred of the people and cultural and the values of the language of our daily humiliation and punishment। ਕਹਿੰਦੇ we who went through that school system, ਉਹਨੇ ਦੱਸਿਆ ਸੀ ਨਾ ਕਿ ਅਸੀਂ ਇਸ ਸਕੂਲ ਸਿਸਟਮ ਚੋਂ ਨਿਕਲੇ ਹਾਂ ਜਿੱਥੇ ਸਾਨੂੰ ਆਪਣੀ ਹੀ ਮਦਰ ਟੰਗ ਬੋਲਣ ਦੇ ਨਾਲ ਕੀ ਮਿਲਦੀ ਸੀ, ਪਨਿਸ਼ਮੈਂਟ ਮਿਲਦੀ ਸੀ। ਸੋ ਕਹਿੰਦੇ ਕਿ we who went through that school system were meant to graduate with the hatred of the people। ਅਤੇ ਕਹਿੰਦੇ ਸਾਡੇ ਕੋਲ ਉਹ ਲੋਕ ਕੀ ਚਾਹੁੰਦੇ ਸੀਗੇ ਕਿ ਅਸੀਂ ਜਦੋਂ ਗ੍ਰੈਜੂਏਟ ਹੋਈਏ, ਜਦੋਂ ਸਾਨੂੰ ਡਿਗਰੀ ਮਿਲੇ, ਅਸੀਂ ਨਾਲ ਨਫ਼ਰਤ ਪੈਦਾ ਹੋਵੇ ਸਾਡੇ ਅੰਦਰ ਆਪਣੇ ਕਲਚਰ ਦੇ ਲਈ ਅਤੇ ਆਪਣੇ ਲੋਕਾਂ ਦੇ ਲਈ। ਉਹ ਚਾਹੁੰਦੇ ਸੀਗੇ ਕਿ ਅਸੀਂ ਇਹਨਾਂ ਲੋਕਾਂ ਦੇ ਅੰਦਰ ਇੱਦਾਂ ਦੀ, ਇਹਨਾਂ ਦੇ ਵਿੱਚ ਇੰਗਲਿਸ਼ ਲਿਟਰੇਚਰ, ਇੰਗਲਿਸ਼ ਪੜ੍ਹਾਈਏ ਅਤੇ ਇੱਦਾਂ ਇਹਨਾਂ ਨੂੰ ਮਤਲਬ ਦੂਰ ਕਰ ਦੇਈਏ ਆਪਣੀ ਲੈਂਗੁਏਜ ਤੋਂ ਅਤੇ ਆਪਣੇ ਕਲਚਰ ਤੋਂ, ਆਪਣੇ ਲੋਕਾਂ ਨੂੰ ਹੀ ਇਹ ਨਫ਼ਰਤ ਕਰਨ, ਆਪਣੇ ਕਲਚਰ ਨੂੰ ਹੀ ਨਫ਼ਰਤ ਕਰਨ। and values of the language of our daily humiliation and punishment। ਤੇ ਉਹਨਾਂ ਨੇ ਸਾਡੀ ਲੈਂਗੁਏਜ ਨੂੰ, ਸਾਡੀ ਆਪਣੀ ਲੈਂਗੁਏਜ ਨੂੰ ਕੀ ਵੈਲਿਊ ਦਿੱਤੀ ਸੀ ਕਿ ਜਿਹੜਾ ਇਹ ਬੋਲਦਾ ਆ ਉਹਨੂੰ ਕੀ ਮਿਲੇਗੀ, ਡੇਲੀ ਹਿਊਮਿਲੀਏਸ਼ਨ, ਰੋਜ਼ ਦੀ ਇਨਸਲਟ ਮਿਲੇਗੀ ਅਤੇ ਉਹਨੂੰ ਪਨਿਸ਼ਮੈਂਟ ਮਿਲੇਗੀ। I don't want to see Kenyan children growing up in that imperialist imposed tradition of contempt. Contempt means hate for the tools of communication developed by their communities and their history। ਕਹਿੰਦੇ ਮੈਂ ਨਹੀਂ ਚਾਹੁੰਦਾ ਕਿ ਹੁਣ ਜਿਹੜੇ ਕੀਨੀਆ ਦੇ ਬੱਚੇ ਆ ਉਹ ਵੱਡੇ ਹੋ ਕੇ ਇਹ ਇੰਪੀਰੀਅਲਿਸਟ ਇੰਪੋਜ਼ਡ ਟਰਡੀਸ਼ਨ, ਇੰਪੀਰੀਅਲਿਸਟ ਮਤਲਬ ਜਿਹੜੇ ਇੰਪੀਰੀਅਲਿਸਟ ਜਿਹੜੇ ਹੈਗੇ ਆ ਉਹਨਾਂ ਨੇ ਸਾਡੇ 'ਤੇ ਟਰਡੀਸ਼ਨ ਇੰਪੋਜ਼ ਕੀਤੀ ਹੋਈ ਸੀ। ਕਿਆ ਦੀ ਟਰਡੀਸ਼ਨ? ਕੰਟੈਂਪਟ ਮੀਨਸ ਹੇਟਰਡ। ਸਾਡੇ ਅੰਦਰ ਨਫ਼ਰਤ ਪੈਦਾ ਕਰਨ ਦੀ ਉਹਨਾਂ ਨੇ ਰੀਤੀ ਰਿਵਾਜ਼ ਤੋੜ ਲਿਆ ਸੀ। ਕਾਹਦੇ ਲਈ ਨਫ਼ਰਤ? ਟੂਲਸ ਆਫ ਕਮਿਊਨੀਕੇਸ਼ਨ ਡਿਵੈਲਪਡ ਬਾਏ ਦੇਅਰ ਕਮਿਊਨਿਟੀਜ਼ ਐਂਡ ਦੇਅਰ ਹਿਸਟਰੀ। ਕਹਿੰਦੇ ਇਹ ਕਮਿਊਨਿਟੀਜ਼ ਡਿਵੈਲਪ ਕਰਦੀਆਂ, ਲੈਂਗੁਏਜ, ਕਲਚਰ, ਹਿਸਟਰੀ, ਕਮਿਊਨਿਟੀਜ਼ ਡਿਵੈਲਪ ਕਰਦੀਆਂ ਆ ਅਤੇ ਇਹ ਇਹਨਾਂ ਦੇ ਖਿਲਾਫ ਹੀ ਮਨ ਦੇ ਵਿੱਚ ਹੇਟਰਡ ਪੈਦਾ ਕਰ ਰਹੀ ਸੀਗੀ ਫਾਰਮਲ ਇੰਗਲਿਸ਼ ਐਜੂਕੇਸ਼ਨ। I want them to transcend colonial alienation। ਕਹਿੰਦੇ ਕਿ ਮੈਂ ਚਾਹੁੰਦਾ ਸੀ ਕਿ ਬੱਚੇ ਜਿਹੜੇ ਹੁਣ ਦੇ ਬੱਚੇ ਆ ਉਹ ਨਾ ਇਸ ਤਰ੍ਹਾਂ ਦੀ, ਉਹਨਾਂ ਦੇ ਮਨ ਦੇ ਵਿੱਚ ਨਾ ਇਹ ਭਾਵਨਾ ਆਵੇ ਕਿ ਇਹ ਸਾਡਾ ਜਿਹੜਾ ਕਲਚਰ ਹੈ ਇਹ ਵਧੀਆ ਨਹੀਂ ਆ, ਉਹਨਾਂ ਦੇ ਮਨ 'ਚ ਨਫ਼ਰਤ ਨਾ ਪਵੇ। I want them to transcend means go beyond colonial alienation ਦਾ ਮਤਲਬ ਕੀ ਹੁੰਦਾ? ਕਿਸੇ ਨੂੰ ਆਈਸੋਲੇਟ ਕਰ ਦੇਣਾ, ਕਿਸੇ ਨੂੰ ਇਕੱਲਾ ਕਰ ਦੇਣਾ। ਹੁਣ ਜਿਹੜਾ ਕਲੋਨੀਅਲ ਐਜੂਕੇਸ਼ਨ ਸੀਗੀ ਨਾ, ਉਹ ਬੱਚਿਆਂ ਨੂੰ ਆਪਣੇ ਕਮਿਊਨਿਟੀ ਤੋਂ ਇਕੱਲਾ ਕਰ ਰਹੀ ਸੀ, ਆਪਣੇ ਕਲਚਰ ਤੋਂ ਇਕੱਲਾ ਕਰ ਰਹੀ ਸੀ। ਅਤੇ ਮੈਂ ਚਾਹੁੰਦਾ ਸੀ ਕਿ ਉਹ ਜਿਹੜੇ ਹੁਣ ਦੇ ਬੱਚੇ ਆ ਉਹਨਾਂ ਨੂੰ ਮਿਲੇ, ਉਹਨਾਂ ਨੂੰ ਆਪਣੀ ਲੈਂਗੁਏਜ ਪੜ੍ਹਨ ਦਾ ਮੌਕਾ ਮਿਲੇ, ਆਪਣਾ ਲਿਟਰੇਚਰ ਪੜ੍ਹਨ ਦਾ ਮੌਕਾ ਮਿਲੇ। ਇਸ ਲਈ ਉਹਨੇ ਬੱਚਿਆਂ ਦੇ ਲਈ ਬੁੱਕਸ ਲਿਖੀਆਂ, 3 ਬੁੱਕਸ ਲਿਖੀਆਂ, ਤਾਂ ਜੋ ਬੱਚੇ ਆ ਜਿਹੜੇ ਉਹ ਆਪਣੇ ਕਲਚਰ ਦੇ ਨਾਲ, ਆਪਣੀ ਲੈਂਗੁਏਜ ਦੇ ਨਾਲ ਜੁੜੇ ਰਹਿਣ, ਨਾ ਕਿ ਇਸ ਤੋਂ ਦੂਰ ਹੋ ਜਾਣ।
colonial alienation takes two interlinked forms। ਜਿਹੜੇ colonial alienation ਹੈ ਨਾ ਵਿੱਚ ਕਿਸ ਤਰ੍ਹਾਂ ਜਿਹੜੇ ਕਲੋਨੀ ਬਣਾਇਆ ਸੀ ਕੀਨੀਆ ਨੂੰ, ਅਫਰੀਕਾ ਨੂੰ ਨਾ ਬ੍ਰਿਟਿਸ਼ਰਸ ਨੇ, ਯੂਰਪੀਅਨਸ ਨੇ ਆਪਣੀ ਕਲੋਨੀ ਬਣਾ ਲਿਆ ਸੀ, ਆਪਣਾ ਰੂਲ ਉੱਥੇ ਸਥਾਪਿਤ ਕੀਤਾ ਹੋਇਆ ਸੀ। ਇਹ ਕਹਿੰਦੇ ਇਹ ਜਿਹੜੀ ਕਲੋਨੀਅਲ ਐਲੀਨੀਏਸ਼ਨ ਆ, ਮਤਲਬ ਕਿ ਜਿਹੜਾ ਕਲੋਨੀਅਲ ਰੂਲ ਸੀ ਇਹ ਲੋਕਾਂ ਨੂੰ ਐਲੀਨੀਏਟ ਕਰ ਰਿਹਾ ਸੀ, ਲੋਕਾਂ ਨੂੰ ਆਈਸੋਲੇਟ ਕਰ ਰਿਹਾ ਸੀ, ਇਕੱਲਾ ਕਰ ਰਿਹਾ ਸੀਗਾ ਆਪਣੇ ਕਲਚਰ ਤੋਂ, ਆਪਣੀ ਟ੍ਰਡੀਸ਼ਨਸ ਤੋਂ, ਆਪਣੀ ਕਮਿਊਨਿਟੀਜ਼ ਤੋਂ। ਇਹ ਕਹਿੰਦੇ ਦੋ ਤਰੀਕਿਆਂ ਨਾਲ ਹੋ ਰਿਹਾ ਸੀ, ਐਨ ਐਕਟਿਵ ਔਰ ਪੈਸਿਵ ਡਿਸਟੈਂਸਿੰਗ ਆਫ ਵਨ ਸੈਲਫ ਫਰੋਮ ਦਾ ਰਿਐਲਿਟੀ ਅਰਾਊਂਡ। ਇੱਕ ਤਾਂ ਨਾ ਉਹਨਾਂ ਨੇ ਰਿਐਲਿਟੀ ਹੀ ਬਦਲ ਦਿੱਤੀ ਸੀ। ਉਹਨਾਂ ਦੇ ਜਿਹੜੇ ਸਾਡੇ ਆਸ-ਪਾਸ ਦਾ ਸੱਚ ਹੁੰਦਾ ਹੈ ਨਾ, ਆਸ-ਪਾਸ ਸਾਡੀ ਜੋ ਕਮਿਊਨਿਟੀ ਹੁੰਦੀ ਹੈ, ਉਹ ਜੋ ਸਾਡਾ ਸੱਚ ਹੁੰਦਾ ਹੈ ਨਾ, ਉਸ ਚੀਜ਼ ਨੂੰ ਉਹਨਾਂ ਨੇ ਉਸ ਚੀਜ਼ ਤੋਂ ਨਾ ਉਹ ਡਿਸਟੈਂਸ ਕਰ ਰਹੇ ਸੀ। ਮਤਲਬ ਆਪਣੀ ਕਮਿਊਨਿਟੀ, ਸਾਡੀ ਰਿਐਲਿਟੀ ਕੀ ਹੁੰਦੀ ਹੈ, ਸਾਡਾ ਰਿਐਲਿਟੀ ਅਰਾਊਂਡ ਕੀ ਹੈ, ਸਾਡੀ ਕਮਿਊਨਿਟੀ, ਸਾਡਾ ਮੁਹੱਲਾ, ਸਾਡਾ ਪਿੰਡ, ਸਾਡੇ ਪੜੋਸੀ, ਹੈ ਨਾ, ਉਹਨਾਂ ਨਾਲ ਸਾਡਾ ਇੱਕ ਕਨੈਕਸ਼ਨ ਹੁੰਦਾ ਹੈ। ਇਹ ਲੋਕ ਜਿਹੜੇ ਸੀਗੇ ਉਹਨਾਂ ਨੂੰ ਡਿਸਟੈਂਸ ਕਰ ਰਹੇ ਸੀ। ਔਰ ਐਨ ਐਕਟਿਵ ਔਰ ਪੈਸਿਵ ਆਈਡੈਂਟੀਫਿਕੇਸ਼ਨ with that which is most external to one's environment। ਦੂਸਰਾ ਗੱਲ ਕਿ ਇੱਕ ਤਾਂ ਆਪਣੇ ਕਮਿਊਨਿਟੀ ਤੋਂ ਲੋਕਾਂ ਨੂੰ ਅਲੱਗ ਕਰ ਰਹੇ ਸੀਗੇ, ਇਹਨਾਂ ਦੀ ਐਜੂਕੇਸ਼ਨ ਇੱਦਾਂ ਦੀ ਕਰਵਾ ਰਹੇ ਸੀ। ਦੂਸਰੀ ਗੱਲ, ਉਹਨਾਂ ਨੂੰ ਆਈਡੈਂਟੀਫਾਈ ਕਰਵਾ ਰਹੇ ਸੀਗੇ ਇੱਦਾਂ ਦੇ ਕਲਚਰ, ਇੱਦਾਂ ਦੇ ਲਿਟਰੇਚਰ ਨਾਲ ਜਿਹੜਾ ਉਹਨਾਂ ਨੂੰ ਬਹੁਤ ਜ਼ਿਆਦਾ ਐਕਸਟਰਨਲ ਹੈ, ਉਹਨਾਂ ਦੇ ਆਪਣੇ ਇਨਵਾਇਰਮੈਂਟ ਤੋਂ ਬਹੁਤ ਜ਼ਿਆਦਾ ਹਟ ਕੇ ਹੈ, ਅਲੱਗ ਹੈ। ਫੋਰ ਐਗਜ਼ਾਮਪਲ ਇੰਗਲਿਸ਼ ਲਿਟਰੇਚਰ ਨੂੰ ਪੜ੍ਹਨਾ, ਇੰਗਲਿਸ਼ ਲੈਂਗੁਏਜ ਸਿੱਖਣੀ, ਇੰਗਲਿਸ਼ ਕਲਚਰ ਸਿੱਖਣਾ, ਉਹਨਾਂ ਦਾ ਇਨਵਾਇਰਮੈਂਟ ਨਹੀਂ ਹੈ ਇਹ। ਜਦੋਂ ਤੁਸੀਂ ਸਾਰਾ ਟਾਈਮ ਇੰਗਲਿਸ਼ ਨੂੰ ਸੋਚ ਰਹੇ ਆ, ਇੰਗਲਿਸ਼ ਦੇ ਬਾਰੇ ਹੀ ਤੁਸੀਂ ਇੰਗਲਿਸ਼ ਲਿਟਰੇਚਰ ਹੀ ਪੜ੍ਹ ਰਹੇ ਆ, ਇੰਗਲਿਸ਼ ਆਥਰਸ ਪੜ੍ਹ ਰਹੇ ਆ, ਇੰਗਲਿਸ਼ ਦਾ ਤੁਹਾਨੂੰ ਕਲਚਰ ਸਮਝ ਆਉਣ ਲੱਗ ਗਿਆ, ਤੁਸੀਂ ਕਿੰਨਾ ਆਪਣੇ ਆਪ ਨੂੰ ਆਈਡੈਂਟੀਫਾਈ ਕਰਨ ਲੱਗ ਜਾਂਦੇ। ਕਿਉਂਕਿ ਲਿਟਰੇਚਰ ਜਿਹੜਾ ਆ ਇਹ ਕੋਈ ਫੈਕਟਸ ਨਹੀਂ ਹੈ, ਕੋਈ ਹਵਾ 'ਚ ਗੱਲਾਂ ਨਹੀਂ ਆ, ਅਸੀਂ ਆਪਣੇ ਆਪ ਨੂੰ ਉਹਨਾਂ ਚੀਜ਼ਾਂ ਨਾਲ ਰਿਲੇਟ ਕਰ ਪਾਉਂਦੇ ਹੁੰਦੇ ਆ ਹਮੇਸ਼ਾ, ਲਿਟਰੇਚਰ ਹੈ ਜਿਹੜਾ। ਸੋ ਆਪਣੇ ਇਨਵਾਇਰਮੈਂਟ ਨੂੰ ਛੱਡ ਕੇ ਕਿਸੇ ਦੂਰ ਦੇ ਇਨਵਾਇਰਮੈਂਟ ਨਾਲ ਸਾਡਾ ਜਿਹੜਾ ਕਨੈਕਸ਼ਨ ਡਿਵੈਲਪ ਹੋ ਰਿਹਾ ਸੀ। ਇਹ ਦੋ ਤਰ੍ਹਾਂ ਕਹਿੰਦੇ ਇਸ ਲਈ ਹੋ ਰਹੀ ਸੀ, ਆਪਣੇ ਕਲਚਰ ਤੋਂ ਦੂਰ ਹੋ ਰਹੇ ਸੀਗੇ, ਦੂਸਰੇ ਕਲਚਰ ਦੇ ਨਾਲ ਕਨੈਕਸ਼ਨ ਬਣ ਰਿਹਾ ਸੀ। ਇਟ ਸਟਾਰਟਸ ਵਿਦ ਦ ਡੈਲੀਬਰੇਟ dissociation of the language, of conceptualization, of thinking, of formal education, of mental development from the language of daily interaction in home and in the community। ਇਹ ਕਹਿੰਦੇ deliberate ਦਾ ਮਤਲਬ ਹੁੰਦਾ ਜਾਣਬੁੱਝ ਕੇ, dissociation ਮਤਲਬ ਕਿਸੇ ਨੂੰ ਹਟਾਉਣਾ, ਠੀਕ ਹੈ। ਕਹਿੰਦੇ ਕਿ ਉਹਨਾਂ ਦੀ ਲੈਂਗੁਏਜ, ਡੇਲੀ ਇੰਟਰੈਕਸ਼ਨ ਦੀ ਲੈਂਗੁਏਜ ਘਰ ਦੇ ਵਿੱਚ, ਕਮਿਊਨਿਟੀ ਦੇ ਵਿੱਚ ਹੋਰ ਸੀਗੀ, ਹੈ ਨਾ। ਉਹਨਾਂ ਨੂੰ ਇਸ ਲਈ ਉਹ ਜਾਣਬੁੱਝ ਕੇ ਸੈਪਰੇਟ ਕਰ ਰਹੇ ਸੀਗੇ, ਡਿਸੋਸੀਏਟ ਕਰ ਰਹੇ ਸੀਗੇ। ਉਹਨਾਂ ਨੇ ਲੈਂਗੁਏਜ ਆਫ ਕੰਸੈਪਚੁਅਲਾਈਜੇਸ਼ਨ ਬਦਲ ਦਿੱਤੀ। ਜਦੋਂ ਵੀ ਕੋਈ ਚੀਜ਼ ਵਿੱਚ ਅਸੀਂ ਕੌਨਸੈਪਟ ਸਮਝਦੇ ਹਾਂ ਨਾ, ਤਾਂ ਉਹ ਜਿਹੜਾ ਕੌਨਸੈਪਟ ਹੈ ਅਸੀਂ ਆਪਣੇ ਦਿਮਾਗ ਦੇ, ਸਾਨੂੰ ਪੜ੍ਹਾਇਆ ਜਿਸ ਮਰਜ਼ੀ ਲੈਂਗੁਏਜ ਦੇ ਵਿੱਚ ਜਾਵੇ, ਅਸੀਂ ਜਿਹੜੀ ਚੀਜ਼ ਹੈ ਨਾ ਉਹ ਹਮੇਸ਼ਾ ਆਪਣੀ ਮਦਰ ਟੰਗ ਦੇ ਅਕੋਰਡਿੰਗ ਲੈਂਗੁਏਜ, ਆਪਣਾ ਜਿਹੜਾ ਕੌਨਸੈਪਟ ਦਿਮਾਗ ਦੇ ਵਿੱਚ ਬਣਾਉਂਦੇ ਹਾਂ। ਜਿਹੜੀ ਲੈਂਗੁਏਜ ਸਾਨੂੰ ਪਸੰਦ ਹੈ, ਜਿਹੜੀ ਲੈਂਗੁਏਜ ਸਾਨੂੰ ਜ਼ਿਆਦਾ ਸਮਝ ਆਉਂਦੀ, ਅਸੀਂ ਉਹਦੇ ਵਿੱਚ ਆਪਣਾ ਕੌਨਸੈਪਟ ਦਿਮਾਗ ਦੇ ਵਿੱਚ ਫਿੱਟ ਕਰ ਲੈਂਦੇ ਹਾਂ ਔਰ ਸਾਨੂੰ ਚੀਜ਼ ਸਮਝ ਆ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਲੈਂਗੁਏਜ ਆਫ ਕੰਸੈਪਚੁਅਲਾਈਜੇਸ਼ਨ ਉਹ ਚੇਂਜ ਹੋ ਰਿਹਾ ਸੀ। ਸੋਚਣ ਦਾ, ਅਸੀਂ ਹਮੇਸ਼ਾ ਸੋਚਦੇ ਆਪਣੀ ਮਦਰ ਟੰਗ ਦੇ ਵਿੱਚ, ਅਸੀਂ ਬੋਲਦੇ ਜਿਹੜੀ ਮਰਜ਼ੀ ਲੈਂਗੁਏਜ ਦੇ ਵਿੱਚ ਹੋਈਏ। ਸੋ ਉਹਨਾਂ ਦੀ ਥਿੰਕਿੰਗ ਵੀ ਬਦਲੀ ਜਾ ਰਹੀ ਸੀ, ਉਹਨਾਂ ਦੀ ਫਾਰਮਲ ਐਜੂਕੇਸ਼ਨ ਬਦਲੀ ਜਾ ਰਹੀ ਸੀ, ਮੈਂਟਲ ਡਿਵੈਲਪਮੈਂਟ ਉਹਨਾਂ ਦੀ ਬਦਲੀ ਜਾ ਰਹੀ ਸੀ। ਉਹਨਾਂ ਨੂੰ ਜਾਣ ਬੁੱਝ ਕੇ ਇਹ ਸਾਰੀਆਂ ਚੀਜ਼ਾਂ ਇੰਗਲਿਸ਼ ਦੇ ਵਿੱਚ ਹੋ ਰਹੀਆਂ ਸੀ ਤਾਂ ਕਿ ਉਹ ਅਲੱਗ ਹੋ ਜਾਣ ਫਰੋਮ ਦ ਲੈਂਗੁਏਜ ਆਫ ਦੇਅਰ ਡੇਲੀ ਇੰਟਰੈਕਸ਼ਨ, ਜਿਹੜੀ ਘਰ ਦੇ ਵਿੱਚ ਹੋ ਰਹੀ ਹੈ, ਕਮਿਊਨਿਟੀ ਦੇ ਵਿੱਚ ਹੋ ਰਹੀ ਹੈ, ਉਸ ਤੋਂ ਅਲੱਗ ਹੋ ਜਾਣ। ਇਟ ਇਜ਼ ਲਾਈਕ ਸਪਰੇਟਿੰਗ ਦ ਮਾਈਂਡ ਫਰੋਮ ਦ ਬੋਡੀ। they are so that they are occupying two unrelated linguistic spheres in same person। ਜਿੱਦਾਂ ਕਹਿੰਦੇ ਆ ਬੋਡੀ ਦੇ ਵਿੱਚੋਂ ਦਿਮਾਗ ਨੂੰ ਅਲੱਗ ਕਰ ਦੇਣਾ, ਇਸ ਤਰ੍ਹਾਂ ਹੋ ਰਿਹਾ ਸੀਗਾ। ਦਿਮਾਗ ਦੇ ਵਿੱਚ ਕੁਝ ਹੋਰ ਪਾ ਰਿਹਾ ਸੀ, ਬੋਡੀ ਕੁਝ ਹੋਰ ਹੈ। ਸੋ ਤਾਂ ਕਿ ਕਹਿੰਦੇ ਉਹਨਾਂ ਦੇ ਦਿਮਾਗ ਸੇਮ ਪਰਸਨ ਦੇ ਵਿੱਚ ਟੂ ਅਨਰਿਲੇਟਿਡ ਲਿੰਗੁਇਸਟਿਕ ਸਫੇਅਰ, ਮਤਲਬ ਕਿ ਇੱਕ ਲੈਂਗੁਏਜ 'ਤੇ ਜਿੱਦਾਂ ਇੰਗਲਿਸ਼ ਅਤੇ ਕੋਈ ਲੈਂਗੁਏਜ ਦੇ ਵਿੱਚ ਕੋਈ ਕਨੈਕਸ਼ਨ ਨਹੀਂ, ਅਨਰਿਲੇਟਿਡ ਲਿੰਗੁਇਸਟਿਕ ਸਫੇਅਰ ਹੈ। ਸੇਮ ਪਰਸਨ ਦੇ ਵਿੱਚ ਉਹ ਦੋ ਚੀਜ਼ਾਂ ਅਲੱਗ ਜਿਹੜੀਆਂ ਉਹ ਡਿਵੈਲਪ ਹੋ ਰਹੀਆਂ ਸੀ। on a larger social scale it is like producing society of bodiless heads or headless bodies।
ਕਹਿੰਦੇ ਕਿ ਔਨ ਲਾਰਜ ਸਕੇਲ ਉਹ ਕਿੱਦਾਂ ਦੇ ਬੱਚੇ ਪੈਦਾ ਹੋ ਰਹੇ ਸੀ, ਕਿੱਦਾਂ ਦੀ ਜਨਰੇਸ਼ਨ ਡਿਵੈਲਪ ਹੋ ਰਹੀ ਸੀ। ਸੁਸਾਇਟੀ ਆਫ ਬੋਡੀਲੈਸ ਹੈਡ, ਜਾਂ ਤਾਂ ਉਹਨਾਂ ਦਾ ਹੈਡ ਮਤਲਬ ਕਿ ਦਿਮਾਗ ਸਟਰੋਂਗ ਹੋ ਰਿਹਾ ਸੀ, ਆਪਣੀ ਲੈਂਗੁਏਜ ਤੋਂ ਦੂਰ ਹੋ ਰਹੇ ਸੀ, ਤਾਂ ਫਿਰ ਬੋਡੀਲੈਸ ਹੈਡ ਹੋ ਗਏ, ਜਾਂ ਹੈਡਲੈਸ ਬੋਡੀਜ਼, ਜਾਂ ਉਹਦੇ ਨਾਲ ਡਿਵੈਲਪ ਨਹੀਂ ਕਰ ਪਾ ਰਹੇ ਸੀ, ਉਹਦੇ ਨਾਲ ਕਨਸੈਪਚੁਲਾਈਜੇਸ਼ਨ ਨਹੀਂ ਹੋ ਰਹੇ ਸੀ, ਤਾਂ ਉਹ ਫਿਰ ਕੀ ਬਣ ਰਿਹਾ ਸੀ, ਹੈਡਲੈਸ ਬੋਡੀਜ਼ ਬਣ ਰਹੇ ਸੀ। ਇਹ ਕਹਿੰਦੇ ਉਸ ਟਾਈਮ ਹੋ ਰਿਹਾ ਸੀ। So I would like to contribute towards the restoration of harmony between all aspects and divisions of language, so as to restore the Kenyan child to his environment, understand it fully as to be in position to change it for his collective good। ਕਹਿੰਦੇ ਕਿ ਇਸ ਲਈ ਮੈਂ ਕੰਟਰੀਬਿਊਟ ਕਰਨਾ ਚਾਹਨਾ ਹੈ, ਜਿਹੜੀ ਹਾਰਮਨੀ ਟੁੱਟ ਗਈ ਹੈ ਨਾ, ਇਹ ਪੀਸ ਹੈ ਜਿਹੜਾ ਲਿੰਕ ਹੈ ਟੁੱਟ ਚੁੱਕਾ ਆ ਬਿਟਵੀਨ ਆਲ ਐਸਪੈਕਟਸ ਐਂਡ ਡਿਵੀਜ਼ਨਸ ਆਫ ਲੈਂਗੁਏਜ, ਇਸ ਚੀਜ਼ ਦੇ ਵਿੱਚ ਮੈਂ ਰੀਸਟੋਰ ਕਰਨ ਨੂੰ, ਇਹਨੂੰ ਦੁਬਾਰਾ ਉਸੇ ਚੀਜ਼ 'ਤੇ ਵਾਪਸ ਲੈ ਕੇ ਆਉਣਾ ਚਾਹੁੰਦਾ ਹਾਂ। ਸੋ ਐਜ਼ ਟੂ ਰੀਸਟੋਰ ਦ ਕੀਨੀਅਨ ਚਾਈਲਡ ਟੂ ਹਿਜ਼ ਇਨਵਾਇਰਮੈਂਟ, ਤਾਂ ਕਿ ਜਿਹੜੇ ਬੱਚਾ ਹੈ ਨਾ, ਹੁਣ ਕੀਨੀਆ ਦੇ ਵਿੱਚ ਜਿਹੜਾ ਕੋਈ ਬੱਚਾ ਜਨਮ ਲੈ ਰਿਹਾ ਆ, ਉਹ ਆਪਣੇ ਇਨਵਾਇਰਮੈਂਟ ਦੇ ਨਾਲ, ਠੀਕ ਹੈ, ਉਹਦੇ ਨਾਲ ਕਨੈਕਸ਼ਨ ਬਣੇ, ਉਹਨੂੰ ਪ੍ਰੋਪਰਲੀ ਸਮਝੇ, ਅਤੇ ਟੂ ਬੀ ਇਨ ਪੋਜੀਸ਼ਨ ਟੂ ਚੇਂਜ ਇਟ ਫॉर ਕਲੈਕਟਿਵ ਗੁੱਡ। ਜੇ ਉਹਨੂੰ, ਉਸ ਬੱਚੇ ਨੂੰ ਲੱਗਦਾ ਹੈ ਕਿ ਸਾਡੇ ਇਨਵਾਇਰਮੈਂਟ ਦੇ ਵਿੱਚ ਜਾਂ ਸਾਡੀ ਲੈਂਗੁਏਜ ਦੇ ਨਾਲ ਜਾਂ ਸਾਡੀ ਕਮਿਊਨਿਟੀ ਦੇ ਨਾਲ ਜਾਂ ਸਾਡੀ ਕਲਚਰ ਦੇ ਨਾਲ ਕਿੱਥੇ ਕੋਈ ਗਲਤੀ ਹੋ ਰਹੀ ਹੈ, ਤਾਂ ਉਸ ਚੀਜ਼ ਨੂੰ ਉਹ ਚੇਂਜ ਕਰੇ ਫॉर ਕਲੈਕਟਿਵ ਗੁੱਡ, ਜਿਹਦੇ ਨਾਲ ਪੂਰੀ ਕਮਿਊਨਿਟੀ ਦਾ, ਪੂਰੇ ਇਨਵਾਇਰਮੈਂਟ ਦਾ, ਆਸ-ਪਾਸ ਦਾ ਸਭ ਦਾ ਫਾਇਦਾ ਹੋਵੇ। ਸੋ ਬੱਚਿਆਂ ਦੇ ਵਿੱਚ ਉਹ ਚਾਹੁੰਦਾ ਹੈ ਕਿ ਕੌਨਸ਼ੀਅਸਨੈਸ ਡਿਵੈਲਪ ਹੋਵੇ, ਉਹਨੂੰ ਇਹ ਨਾ ਲੱਗੇ ਕਿ ਮੇਰਾ ਜਿਹੜਾ ਕਲਚਰ ਆ, ਮੇਰੀ ਕਮਿਊਨਿਟੀ ਆ, ਇਹ ਬੇਕਾਰ ਹੈ, ਇਹ ਬੈਕਵਰਡ ਹੈ, ਉਹਨੂੰ ਇਸ ਤਰ੍ਹਾਂ ਨਾ ਲੱਗੇ। ਉਹ ਸਗੋਂ ਆਪਣਾ ਜਿਹੜਾ ਨਾ ਰੀਸਟੋਰ ਕਰੇ ਕਨੈਕਸ਼ਨ ਆਪਣੇ ਇਨਵਾਇਰਮੈਂਟ ਦੇ ਨਾਲ, ਅਤੇ ਉਹ ਜੇ ਉਹਨੂੰ ਲੱਗਦਾ ਕਿ ਕਿਤੇ ਗਲਤ ਹੋ ਰਿਹਾ ਕੁਛ, ਤਾਂ ਉਹਨੂੰ ਠੀਕ ਕਰੇ ਤਾਂ ਕਿ ਪੂਰੀ ਕਮਿਊਨਿਟੀ ਦਾ ਫਾਇਦਾ ਹੋਵੇ। I would like to see Kenya people's mother tongue carry our literature reflecting not only rhythms of child's spoken expression but also struggles with nature and his social nature। ਕਹਿੰਦੇ ਕਿ ਮੈਂ ਚਾਹੁੰਦਾ ਹਾਂ ਕਿ ਕੀਨੀਆ ਦੇ, ਆਈ ਵੁੱਡ ਲਾਈਕ ਟੂ ਸੀ ਕੀਨੀਆ ਪੀਪਲਸ ਮਦਰ ਟੰਗਸ, ਕਿ ਕੀਨੀਆ ਦੇ ਵਿੱਚ ਨਾ ਬਹੁਤ ਸਾਰੀਆਂ ਮਦਰ ਟੰਗਸ ਹੈ, ਅਤੇ ਉਹਨਾਂ ਸਾਰੀਆਂ ਮਦਰ ਟੰਗਸ ਨੂੰ ਹੈ ਨਾ ਇੱਕ ਜਗ੍ਹਾ ਮਿਲੇ, ਠੀਕ ਹੈ, ਅਤੇ ਉਹਦੇ ਵਿੱਚ ਕੀ ਹੋਵੇ, ਉਹਨਾਂ ਦਾ ਆਪਣਾ ਇੱਕ ਲਿਟਰੇਚਰ ਡਿਵੈਲਪ ਹੋਵੇ, ਜਿਹੜਾ ਕਿ ਰਿਫਲੈਕਟਿੰਗ ਨਾਟ ਓਨਲੀ ਰਿਦਮਸ ਆਫ ਚਾਈਲਡਸ ਸਪੋਕਨ ਐਕਸਪ੍ਰੈਸ਼ਨ, ਜਿਹਦੇ ਵਿੱਚ ਸਿਰਫ ਬਚਪਨ ਦੇ ਵਿੱਚ ਉਹਨੂੰ ਸਿਰਫ ਆਪਣੀ ਮਦਰ ਟੰਗ ਦੀਆਂ ਸਿਰਫ ਰਿਦਮਸ, ਜਿਹੜੀਆਂ ਰਾਈਮਸ ਹੁੰਦੀਆਂ, ਸਿਰਫ ਉਹੀ ਨਾ ਮਿਲੇ, ਬਟ ਕੋਈ ਹੋਰ ਲਿਟਰੇਚਰ ਵੀ ਮਿਲੇ। ਸਟਰਗਲ ਵਿਦ ਨੇਚਰ, ਕਿਸ ਤਰ੍ਹਾਂ ਜਿਹੜੇ ਕੀਨੀਆ ਦੇ ਲੋਕ ਹੈ, ਉਹਨਾਂ ਨੇ ਨੇਚਰ ਨਾਲ ਸਟਰਗਲ ਕੀਤਾ। ਜਦੋਂ ਫਲੱਡਸ ਆਉਂਦੇ ਆ, ਨੇਚਰ ਵੀ ਕਈ ਵਾਰ ਸਾਡੇ ਨਾਲ ਅਗਰੈਸਿਵ ਹੋ ਜਾਂਦੀ ਹੈ, ਉਸ ਟਾਈਮ ਉਹਨਾਂ ਨੇ ਕਿਸ ਤਰ੍ਹਾਂ ਸਟਰਗਲ ਕੀਤੀਆਂ। ਐਂਡ ਹਿਸ ਸੋਸ਼ਲ ਨੇਚਰ, ਸੋਸ਼ਲ ਨੇਚਰ ਦਾ ਕੀ ਮਤਲਬ ਹੈ ਕਿ ਸੁਸਾਇਟੀ ਦੇ ਵਿੱਚ ਵੀ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਆ, ਸੁਸਾਇਟੀ ਕਿੱਦਾਂ ਸਾਡੀ ਡਿਵੈਲਪ ਹੋਈ, ਇਹਨਾਂ ਨੇ ਕਿਸ ਤਰ੍ਹਾਂ ਉਹਨਾਂ ਇਸ਼ੂਜ਼ ਦੇ ਨਾਲ ਆਪਣੇ ਆਪ ਨੂੰ ਕਵਰ ਅਪ ਕੀਤਾ, ਓਵਰਕਮ ਕੀਤਾ ਸਾਰੀਆਂ ਹਰਡਲਸ, ਆਬਸਟੈਕਲਸ ਤੋਂ। ਇਹ ਸਾਰਾ ਇੱਕ ਲਿਟਰੇਚਰ ਬਣੇ, ਅਤੇ ਜਿਹੜਾ ਇਹ ਸਾਰਾ ਕੁਛ ਹੈ, ਉਹਨਾਂ ਦੀ ਮਦਰ ਟੰਗ ਦੇ ਵਿੱਚ ਇਹ ਲਿਟਰੇਚਰ ਤਿਆਰ ਹੋਵੇ। With that harmony between himself and his mother language and his environment as at his starting point, he can learn other languages and even enjoy positive humanistic, democratic and revolutionary elements in other people's languages, and other people's literatures and cultures without any complexes about his own languages, his own self and his environment। ਸੋ ਕਹਿੰਦੇ ਕਿ ਮੈਂ ਚਾਹੁੰਦਾ ਹਾਂ ਕਿ ਉਹਦੇ ਹਾਰਮਨੀ ਹੋਵੇ ਬਿਟਵੀਨ ਹਿਮਸੈਲਫ, ਠੀਕ ਹੈ, ਉਹਨੂੰ ਆਪਣੇ ਆਪ ਦੀ ਵੀ ਨੌਲੇਜ ਹੋਵੇ ਕਿ ਹੂ ਆਈ ਐਮ, ਉਹਨੂੰ ਪਤਾ ਹੋਵੇ ਕਿ ਆਈ ਐਮ ਬੋਰਨ ਇਨ ਦਿਸ ਸਟੇਟ, ਆਈ ਹੈਵ ਦਿਸ ਮਦਰ ਟੰਗ, ਉਹਦੀ ਆਪਣੀ ਲੈਂਗੁਏਜ ਦੇ ਨਾਲ ਵੀ ਹਾਰਮਨੀ ਹੋਵੇ। ਹਿਜ਼ ਇਨਵਾਇਰਮੈਂਟ ਮੀਨਸ ਉਹਦੀ ਕਮਿਊਨਿਟੀ ਦੇ ਨਾਲ ਵੀ ਐਜ਼ ਹਿਜ਼ ਸਟਾਰਟਿੰਗ ਪੁਆਇੰਟ। ਕਹਿੰਦੇ ਸਟਾਰਟਿੰਗ ਪੁਆਇੰਟ ਦੇ ਵਿੱਚ ਨਾ, ਜਦੋਂ ਬੱਚੇ ਨੇ ਐਜੂਕੇਸ਼ਨ ਸ਼ੁਰੂ ਕਰਨੀ ਹੈ, ਉਸ ਟਾਈਮ ਉਹਨੂੰ ਪਤਾ ਹੋਵੇ ਕਿ ਹੂ ਐਮ ਆਈ, ਠੀਕ ਹੈ, ਸਾਡੀ ਲੈਂਗੁਏਜ ਕੀ ਹੈ, ਉਹ ਆਪਣੀ ਲੈਂਗੁਏਜ ਦੇ ਵਿੱਚ ਪਹਿਲਾਂ, ਆਪਣੀ ਮਦਰ ਲੈਂਗੁਏਜ ਦੇ ਵਿੱਚ ਪਹਿਲਾਂ ਸਭ ਤੋਂ ਐਕਸੈਲ ਕਰੇ, ਠੀਕ ਹੈ, ਆਪਣੀ ਇਨਵਾਇਰਮੈਂਟ, ਆਪਣੀ ਕਮਿਊਨਿਟੀ ਨੂੰ, ਆਪਣੀ ਸੁਸਾਇਟੀ ਨੂੰ ਸਮਝੇ, ਠੀਕ ਹੈ।
ਜੇ ਉਹ ਫਿਰ ਉਸ ਤੋਂ ਬਾਅਦ ਹੀ ਕੈਨ ਲਰਨ ਅਦਰ ਲੈਂਗੁਏਜਸ ਐਂਡ ਇੰਜੋਏ ਦ ਪੋਜ਼ੀਟਿਵ ਹਿਊਮਨਿਸਟਿਕ ਡੈਮੋਕ੍ਰੇਟਿਕ ਐਂਡ ਰੈਵੋਲੂਸ਼ਨਰੀ ਐਲੀਮੈਂਟਸ ਇਨ ਅਦਰ ਪੀਪਲਸ ਲਿਟਰੇਚਰਸ ਐਂਡ ਕਲਚਰ। ਇਹ ਨਹੀਂ ਹੈ ਕਿ ਕੋਈ ਲੈਂਗੁਏਜਸ ਸਾਨੂੰ ਦੂਸਰੀਆਂ ਸਿੱਖਣੀਆਂ ਨਹੀਂ ਚਾਹੀਦੀਆਂ, ਸਿੱਖਣੀਆਂ ਚਾਹੀਦੀਆਂ, ਬਟ ਆਪਣੀ ਮਦਰ ਟੰਗ ਨੂੰ ਭੁੱਲੇ ਬਿਨਾਂ ਸਾਨੂੰ ਸਿੱਖਣੀਆਂ ਚਾਹੀਦੀਆਂ ਆ। ਫਿਰ ਉਸ ਤੋਂ ਬਾਅਦ ਉਹ ਦੂਸਰੀਆਂ ਲੈਂਗੁਏਜਸ ਸਿੱਖ ਸਕਦਾ ਹੈ। ਉਹਨਾਂ ਦੇ ਲਿਟਰੇਚਰ, ਉਹਨਾਂ ਦੇ ਕਲਚਰ ਦੇ ਵਿੱਚ ਕੀ ਪੋਜ਼ੀਟਿਵ ਹਿਊਮਨਿਸਟਿਕ ਡੈਮੋਕ੍ਰੇਟਿਕ ਰੈਵੋਲੂਸ਼ਨਰੀ ਕੀ ਉਹਨਾਂ ਦੇ ਲਿਟਰੇਚਰ ਦੇ ਵਿੱਚ ਕੀ ਪੋਜ਼ੀਟਿਵ, ਉਹਨਾਂ ਦੇ ਕਲਚਰ ਦੇ ਵਿੱਚ ਕੀ ਪੋਜ਼ੀਟਿਵ ਚੀਜ਼ਾਂ ਆ, ਉਹਨੂੰ ਵੀ ਸਿੱਖਣਾ ਚਾਹੀਦਾ, ਉਹਨੂੰ ਵੀ ਗ੍ਰਹਿਣ ਕਰੇ। ਇੱਦਾਂ ਨਹੀਂ ਹੈ, ਬਟ without any complexes about his own languages, his own self and his own environment। but ਕੋਈ ਉਹਦੇ ਮਨ ਦੇ ਵਿੱਚ ਇਨਫੀਰੀਓਰਿਟੀ ਕੰਪਲੈਕਸ ਨਾ ਹੋਵੇ, ਉਹ ਆਪਣੀ ਲੈਂਗੁਏਜ ਨੂੰ, ਆਪਣੇ ਆਪ ਨੂੰ ਤੇ ਆਪਣੀ ਕਮਿਊਨਿਟੀ ਨੂੰ, ਆਪਣੇ ਇਨਵਾਇਰਮੈਂਟ ਨੂੰ ਦੂਜਿਆਂ ਦੇ ਤੋਂ ਘੱਟ ਨਾ ਸਮਝੇ। The all Kenya national languages, that is Kiswahili, the other national languages, the languages of nationalities like Luo, Gikuyu, Masai, Luha, Kalenjin, Kamba, Mijikenda, Somali, Gala, ਤੁਰਕਾਨਾ, ਅਰੈਬਿਕ ਸਪੀਕਿੰਗ ਪੀਪਲ ਐਟਸੈਕਟਰਾ। ਇਹ ਸਾਰੀਆਂ ਲੈਂਗੁਏਜਿਸ ਹੈ ਜਿਹੜੀਆਂ ਕਿ ਦੈਟ ਮੇਕਅਪ ਆ ਕੀਨੀਆ, ਉਹਦੇ ਵਿੱਚ ਇਹ ਸਾਰੀਆਂ ਲੈਂਗੁਏਜਿਸ ਬੋਲੀਆਂ ਜਾਂਦੀਆਂ। ਇਹ ਜਿਹੜੀ ਕਮਿਊਨਿਟੀ ਦੀ ਲੈਂਗੁਏਜ ਹੈ, ਉਹਨਾਂ ਦੇ ਜਿਹੜੇ ਬੱਚੇ ਆ ਉਹ ਆਪਣੀਆਂ ਲੈਂਗੁਏਜਿਸ ਨੂੰ ਜ਼ਰੂਰ ਸਿੱਖਣ, ਇਹਨਾਂ ਲੈਂਗੁਏਜਿਸ ਨੂੰ ਮਰਨ ਨਾ ਦੇਣ, ਇਹਨਾਂ ਦੇ ਲਿਟਰੇਚਰ ਨੂੰ ਖ਼ਤਮ ਹੋਣ ਨਾ ਦੇਣ। ਐਂਡ ਅਦਰ ਅਫਰੀਕਨ ਲੈਂਗੁਏਜਿਸ, ਇਸ ਤੋਂ ਇਲਾਵਾ ਹੋਰ ਅਫਰੀਕਨ ਲੈਂਗੁਏਜਿਸ ਵੀ ਹੈ, ਜਿਸ ਤਰ੍ਹਾਂ ਹੋਸਾ, ਵੂਲਫ, ਜ਼ੋਰਬਾ, ਈਵੋ, ਜ਼ੂਲੂ, ਨਾਇਜ਼ਾਨਾ, ਲਿੰਗਿਆਲਾ, ਕਿੰਬੂੰਦੂ, ਐਂਡ ਫੋਰਨ ਲੈਂਗੁਏਜਿਸ that is foreign to Africa, English, French, German, Russian, Chinese, Japanese, Portuguese, Spanish will fall into their proper perspective in the lives of Kenyan children। ਇਸ ਤੋਂ ਇਲਾਵਾ ਕਹਿੰਦੇ ਸਾਡੇ ਕੋਲ ਬਹੁਤ ਸਾਰੀਆਂ ਹੋਰ ਅਫਰੀਕਨ ਲੈਂਗੁਏਜਿਸ ਵੀ ਹੈ, ਫੋਰਨ ਲੈਂਗੁਏਜਿਸ ਵੀ ਹੈ ਜਿਹੜੀਆਂ ਕਿ ਫੋਰਨ ਹੈਗੀਆਂ ਅਫਰੀਕਾ ਦੇ ਲਈ, ਇੰਗਲਿਸ਼, ਫਰੈਂਚ, ਜਰਮਨ, ਚਾਈਨੀਜ਼, ਜਪਨੀਜ਼, ਬਹੁਤ ਸਾਰੀਆਂ ਆ। ਕਹਿੰਦੇ ਕਿ ਫਿਰ ਉਹਨੂੰ ਇਹ ਸਾਰੀਆਂ ਵਿਲ ਫਾਲ ਇਨਟੂ ਪ੍ਰੋਪਰ ਪਰਸਪੈਕਟਿਵ, ਮਤਲਬ ਕਿ ਉਹਨਾਂ ਦੀ ਬਿਲਕੁਲ ਸਮਝ ਦੇ ਵਿੱਚ ਆਉਣਗੀਆਂ in the lives of the Kenyan children, first if they will learn their own national languages, and this harmony can be developed ਜਦੋਂ ਅਸੀਂ ਆਪਣੀਆਂ ਲੈਂਗੁਏਜਿਸ ਦੇ ਵਿੱਚ ਲਿਟਰੇਚਰ ਤਿਆਰ ਕਰਾਂਗੇ। ਸੋ that's all about this chapter। so decolonizing the mind ਦੇ ਵਿੱਚ ਰਾਈਟਰ ਜਿਹੜਾ ਆ that is telling us to come back to the ਓਨ ਲੈਂਗੁਏਜ ਐਂਡ ਓਨ ਲਿਟਰੇਚਰ, ਕਿ ਸਾਨੂੰ ਆਪਣੀ ਮਦਰ ਟੰਗ ਅਤੇ ਆਪਣੇ ਲਿਟਰੇਚਰ ਦੇ ਵਿੱਚ ਵਾਪਸ ਆਉਣਾ ਚਾਹੀਦਾ ਹੈ ਅਫਰੀਕਨ ਲੋਕਾਂ ਨੂੰ, ਇਫ ਦੇ ਵਾਂਟ, ਕਿਉਂਕਿ ਉਹਨਾਂ ਨੇ ਸਾਡਾ ਮਾਈਂਡ ਇੰਗਲਿਸ਼ ਲਿਟਰੇਚਰ ਨੂੰ ਡਿਵੈਲਪ ਕਰਕੇ ਇੰਪੀਰੀਅਲਿਸਟ ਜਿਹੜੇ ਸੀ ਉਹਨਾਂ ਨੇ ਸਾਡਾ ਦਿਮਾਗ ਹੈ ਜਿਹੜਾ ਉਹਨੂੰ ਕੋਲੋਨਾਈਜ਼ ਕਰ ਲਿਆ ਆ। ਲੋਕਾਂ ਨੇ, ਬੱਚਿਆਂ ਨੇ ਦੇ ਹੈਵ ਸਟਾਰਟਿਡ ਹੇਟਿੰਗ ਦੇਅਰ ਓਨ ਲੈਂਗੁਏਜ ਐਂਡ ਲਿਟਰੇਚਰ। ਇਸ ਨਾਲ ਜਿਹੜੀ ਕੀਨੀਆ ਦੀਆਂ ਲੈਂਗੁਏਜਿਸ ਆ, ਨੈਸ਼ਨਲ ਲੈਂਗੁਏਜਿਸ ਹੈ ਜਾਂ ਹੋਰ ਰੀਜਨਲ ਲੈਂਗੁਏਜਿਸ ਹੈ, ਉਹ ਖਤਮ ਹੋ ਰਹੀਆਂ, ਉਹਨਾਂ ਦਾ ਲਿਟਰੇਚਰ ਮਰ ਰਿਹਾ ਆ। ਸੋ ਉਹਨੂੰ ਡਿਵੈਲਪ ਕਰਨ ਦੇ ਲਈ ਸਟੂਡੈਂਟਸ ਔਰ ਦ ਚਿਲਡਰਨ ਆਫ ਕੀਨੀਆ ਨੀਡ ਟੂ ਲਰਨ ਦੇਅਰ ਮਦਰ ਟੰਗਸ ਫਸਟ ਐਟ ਦ younger stage, then they can go on learning any language and any literature without having any inferiority complex about their own culture and literature। I hope it is clear to you। Thank you very much।